ਜੇ ਪੁਰਾਣੇ ਸਮੇਂ ਦੀ ਗੱਲ ਕੀਤੀ ਜਾਵੇ, ਚਾਹੇ ਫੁਲਕਾਰੀ ਨੂੰ ਲੈ ਕੇ ਜਾਂ ਕੋਈ ਹੋਰ ਚੀਜ਼ਾਂ ਬੁਣਨੀਆਂ ਹੋ ਗਏ, ਤਾਂ ਇਸ ਨੂੰ ਲੈ ਕੇ ਜਿਹੜੀ ਇੱਕ ਚੇਨ ਬਣਾ ਰਹੇ ਹਾਂ, ਕਹਿੰਦੇ ਵੀ ਅਸੀਂ ਇੱਕ ਲੇਅਰ ਦਾ ਕੰਮ ਕਰਨਾ ਚਾਹੁੰਦੇ ਹਾਂ ਤਾਂ ਕਿ ਕਲਚਰ ਇੱਕ ਬੜਾ ਬੜੀ ਵਾਸਟ ਟਰਮ ਹੈ ਕਿ ਕਲਚਰ ਇੱਕ ਜਿਹੜੇ ਓਰੀਜਨਲੀ ਸਾਡੀ ਜ਼ਿੰਦਗੀ ਕਿਵੇਂ ਦੀ ਸੀਗੀ, ਕਿ ਕਿਵੇਂ ਆਪਾਂ ਜੀਂਦੇ ਸੀਗੇ, ਕੀ ਖਾਂਦੇ ਸੀਗੇ, ਕੀ ਪਹਿਨਦੇ ਸੀਗੇ, ਕੀ ਕਰਦੇ ਸੀਗੇ, ਉਹ ਸਾਰਾ ਕਲਚਰ ਦਾ ਪਾਰਟ ਜਿਹੜਾ ਆ ਜਾਂਦੀ ਹੈ। ਸੋ ਹਰ ਐਸਪੈਕਟ ਨੂੰ ਲੈ ਕੇ ਇੱਥੇ ਓਪਨ ਡਿਸਕਸ਼ਨ ਜਿਹੜੀ ਇਸ ਡਾਇਲੋਗ ਦੇ ਵਿੱਚ ਹੋਈ ਹੈ ਕਿ ਨਾਲ ਦੇ ਨਾਲ ਜਿਹੜੇ ਐਨ ਜੀ ਓਜ਼ ਹੈ ਜਿਹੜੇ ਕੰਮ ਕਰਨਾ ਚਾਹੁੰਦੀਆਂ, ਕਲਚਰ ਨੂੰ ਬਚਾਉਣਾ ਚਾਹੁੰਦੀ ਹੈ, ਅਤੇ ਪੰਜਾਬ ਸਰਕਾਰ ਵੱਲੋਂ ਅਜਿਹੇ ਕੀ ਉਪਰਾਲੇ ਕੀਤੇ ਜਾ ਰਹੇ ਹਨ ਤਾਂ ਕਿ ਐਨ ਜੀ ਓਜ਼ ਨਾਲ ਜੁੜ ਕੇ ਕੰਮ ਕੀਤਾ ਜਾ ਸਕੇ? ਪੰਜਾਬ ਸਰਕਾਰ ਦੀਆਂ ਪੰਜਾਬ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੀਆਂ ਅਲੱਗ ਅਲੱਗ ਪੋਲਸੀਜ਼ ਹੈਗੀਆਂ ਨੇ, ਪੰਜਾਬ ਬਿਜ਼ਨਸ ਐਂਡ ਇੰਡਸਟਰੀਅਲ ਡਿਵੈਲਪਮੈਂਟ ਪੋਲਸੀ ਵੀ ਹੈਗੀ ਹੈ, ਜਿਹੜੇ ਗਾਈਡਸ ਨੇ ਉਹਨਾਂ ਦੇ ਲਈ ਗਾਈਡਸ ਟ੍ਰੇਨਿੰਗ ਦਾ ਸਰਟੀਫਿਕੇਟ ਕੋਰਸ ਵੀ ਹੈਗਾ ਹੈ, ਅਤੇ ਹੋਰ ਵੀ ਬੜੀਆਂ ਸਾਡੀ ਜਿਹੜੀਆਂ ਆਪਾਂ ਇਨਵੈਸਟ ਪੰਜਾਬ ਦੇ ਰਾਹੀਂ ਪੰਜਾਬ ਸਕਿੱਲ ਡਿਵੈਲਪਮੈਂਟ ਮਿਸ਼ਨ ਦੇ ਰਾਹੀਂ ਪੰਜਾਬ ਦੇ ਵਿੱਚ ਸੱਭਿਆਚਾਰਕ ਅਤੇ ਕਲਚਰ ਨੂੰ ਬਚਾਉਣ ਦੇ ਲਈ ਅਤੇ ਉਹਨੂੰ ਮੁੜ ਸੁਰਜੀਤ ਕਰਨ ਦੇ ਲਈ ਕਈ ਤਰ੍ਹਾਂ ਦੀਆਂ ਉਪਰਾਲੇ ਅਤੇ ਕਈ ਤਰ੍ਹਾਂ ਦੀਆਂ ਸਕੀਮਾਂ ਜਿਹੜੀ ਹੈ ਪੰਜਾਬ ਸਰਕਾਰ ਚਲਾਉਂਦੀ ਨਜ਼ਰ ਆਉਂਦੀ ਹੈ, ਪਰ ਨਾਲ ਦੇ ਨਾਲ ਐਨ ਜੀ ਓਜ਼ ਵਗੈਰਾ ਵੀ ਇਸ ਮੁੱਦੇ ਦੇ ਉੱਤੇ ਕੰਮ ਕਰਦੀਆਂ ਨੇ, ਅਤੇ ਅੱਜ ਇੱਕ ਪੀ ਸੀ ਪੀ ਰਾਹੀਂ ਇੱਕ ਪ੍ਰੋਜੈਕਟ ਤਿਆਰ ਕੀਤਾ ਗਿਆ ਜਿਸ ਦੇ ਵਿੱਚ ਕਲਚਰ ਨੂੰ ਵਧਾਉਣ ਦੀ ਗੱਲ ਕੀਤੀ ਗਈ ਹੈ ਅਤੇ ਕਲਚਰ ਦੇ ਨਾਲ ਜੁੜੇ ਲੋਕਾਂ ਨੂੰ ਆਰਥਿਕ ਪੱਖੋਂ ਮਜ਼ਬੂਤ ਕਰਨ ਦੇ ਲਈ ਇੱਕ ਡਾਇਲੋਗ ਕੀਤਾ ਗਿਆ, ਵਿਚਾਰਾਂ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਉਦਯੋਗਪਤੀ ਪੰਜਾਬ ਦੇ ਸ਼ਾਮਲ ਹੋਏ ਨੇ, ਐਨ ਜੀ ਓ ਸ਼ਾਮਲ ਹੋਈਆਂ ਨੇ, ਤਾਂ ਮੁੱਖ ਤੌਰ 'ਤੇ ਪਹੁੰਚੀਆਂ ਰੋਪੜ ਦੇ ਵਿਧਾਇਕ ਦਿਨੇਸ਼ ਚੱਡਾ। ਚੱਡਾ ਜੀ, ਅੱਜ ਤੁਸੀਂ ਵਿਚਾਰ ਚਰਚਾਵਾਂ ਕੀਤੀਆਂ, ਕਾਫੀ ਦੇਰ ਸਮਾਂ ਇੱਥੇ ਬਿਤਾਇਆ, ਕਿਸ ਤਰ੍ਹਾਂ ਦੀਆਂ ਚਰਚਾਵਾਂ ਹੋਈਆਂ ਕਲਚਰ ਨੂੰ ਲੈ ਕੇ, ਪੰਜਾਬ ਦੇ ਸੱਭਿਆਚਾਰ ਨੂੰ ਵਧਾ ਕੇ ਅਤੇ ਉਹਨਾਂ ਦੇ ਲਈ ਆਰਥਿਕ ਪੱਖੋਂ ਮਜ਼ਬੂਤ ਕਰਨ ਦੇ ਲੈ ਕੇ ਕਿਸ ਤਰੀਕੇ ਦੀ ਚਰਚਾ ਹੋਈ ਹੈ? ਪੰਜਾਬ ਕਲਚਰਲ ਪ੍ਰੋਜੈਕਟ ਦੇ ਤਹਿਤ ਬੜਾ ਵਧੀਆ ਡਾਇਲੋਗ ਇੱਥੇ ਹੋਇਆ, ਜਿਹਦੇ ਵਿੱਚ ਪੂਰੇ ਇੰਡੀਆ ਦੇ ਵਿੱਚੋਂ ਜਿਹੜੇ ਐਕਸਪਰਟਸ ਹੈ ਉਹ ਵੀ ਪਹੁੰਚੇ ਨੇ। ਅਸਲ 'ਚ ਕਲਚਰ ਹੈ ਕੀ ਹੈ, ਸਾਡੇ ਪੰਜਾਬ ਦਾ ਕਲਚਰ ਕੀ ਹੈ, ਉਸ ਕਲਚਰ ਨੂੰ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਬਚਾਉਣਾ ਕਿਵੇਂ ਹੈ ਅਤੇ ਅੱਗੇ ਕਿਵੇਂ ਲੈ ਕੇ ਜਾਣਾ, ਅਤੇ ਕਲਚਰ ਦੇ ਵਿੱਚੋਂ ਜਿਹੜਾ ਕਲਚਰ ਹੈ ਟੂਰਿਜ਼ਮ ਦੇ ਵਿੱਚ ਬਿਜ਼ਨਸ ਕਿਵੇਂ ਕਰਨਾ, ਇਹ ਸਾਰੀਆਂ ਚੀਜ਼ਾਂ 'ਤੇ ਬੜੀ ਡਿਟੇਲ ਦੇ ਵਿੱਚ ਡਿਸਕਸ਼ਨ ਹੋਈ ਹੈ। ਗੌਰਮੈਂਟ ਦੇ ਕਿਹੜੇ ਡਿਪਾਰਟਮੈਂਟਸ ਕਿਹੜੀਆਂ ਸਕੀਮਸ ਇਹਦੇ ਸਪੋਰਟ ਕਰ ਸਕਦੀਆਂ ਨੇ, ਇਸ ਚੀਜ਼ ਨੂੰ ਲੈ ਕੇ ਵੀ ਸਾਰੀ ਗੱਲਬਾਤ ਹੋਈ ਹੈ। ਪੰਜਾਬ ਦੇ ਕਿਹੜੇ ਕਲਚਰ ਅੱਗੇ ਵਧਾਉਣ ਦੀ ਗੱਲ ਕੀਤੀ ਜਾ ਰਹੀ ਹੈ? ਕਹਿ ਰਹੇ ਨੇ ਕਿ ਉਦਯੋਗਪਤੀ ਅਤੇ ਜਿਹੜੇ ਕਲਚਰ ਨੂੰ ਪਿਆਰ ਕਰਨ ਵਾਲੇ ਹੈ ਜਾਂ ਕਲਚਰ ਦੇ ਨਾਲ ਜੁੜੇ ਹੋਏ ਲੋਕ ਹੈ, ਜਾਂ ਕਿ ਪਿੰਡਾਂ ਦੇ ਵਿੱਚ ਪਹਿਲੇ ਰੂਰਲ ਦੇ ਲੋਕ ਜਿਹੜੇ ਸੀਗੇ, ਪੁਰਾਣੇ ਸਮੇਂ ਦੀ ਗੱਲ ਕੀਤੀ ਜਾਵੇ, ਚਾਹੇ ਫੁਲਕਾਰੀ ਨੂੰ ਲੈ ਕੇ ਜਾਂ ਕੋਈ ਹੋਰ ਚੀਜ਼ਾਂ ਬੁਣਨੀਆਂ ਹੋ ਗਏ, ਤਾਂ ਇਸ ਨੂੰ ਲੈ ਕੇ ਜਿਹੜੀ ਇੱਕ ਚੇਨ ਬਣਾ ਰਹੇ ਹੈ, ਕਹਿੰਦੇ ਵੀ ਅਸੀਂ ਇੱਕ ਲੇਅਰ ਦਾ ਕੰਮ ਕਰਨਾ ਚਾਹੁੰਦੇ ਹਾਂ ਤਾਂ ਕਿ ਉਦਯੋਗ ਇੱਕ ਬੜਾ ਬੜੀ ਵਾਸਟ ਟਰਮ ਹੈ ਕਿ ਕਲਚਰ ਇੱਕ ਜਿਹੜੇ ਓਰੀਜਨਲੀ ਸਾਡੀ ਜ਼ਿੰਦਗੀ ਕਿਵੇਂ ਦੀ ਸੀਗੀ, ਕਿ ਕਿਵੇਂ ਆਪਾਂ ਜੀਂਦੇ ਸੀਗੇ, ਕੀ ਖਾਂਦੇ ਸੀਗੇ, ਕੀ ਪਹਿਨਦੇ ਸੀਗੇ, ਕੀ ਕਰਦੇ ਸੀਗੇ, ਉਹ ਸਾਰਾ ਕਲਚਰ ਦਾ ਪਾਰਟ ਜਿਹੜਾ ਆ ਜਾਂਦੀ ਹੈ। ਸੋ ਹਰ ਐਸਪੈਕਟ ਨੂੰ ਲੈ ਕੇ ਇੱਥੇ ਓਪਨ ਡਿਸਕਸ਼ਨ ਜਿਹੜੀ ਇਸ ਡਾਇਲੋਗ ਦੇ ਵਿੱਚ ਹੋਈ ਹੈ, ਕਲਚਰ ਐਂਡ ਟੂਰਿਜ਼ਮ ਨੂੰ ਲੈ ਕੇ ਹਰ ਪੱਖ ਤੋਂ ਜਿਹੜੀ ਓਪਨ ਡਿਸਕਸ਼ਨ ਹੋਈ ਹੈ, ਉਹਨੂੰ ਕੋਈ ਕਿਸੇ ਇੱਕ ਚੀਜ਼ ਤੱਕ ਲਿਮਿਟ ਨਹੀਂ ਕੀਤਾ ਗਿਆ। ਤੁਸੀਂ ਕਿੱਦਾਂ ਕਹਿ ਰਹੇ ਹੋ ਪੰਜਾਬ ਨੂੰ ਕਲਚਰ ਨਾਲ ਮੁੜ ਸੁਰਜੀਤ ਕਰਨਾ ਚਾਹੀਦਾ ਕਿ ਨਾਲ ਦੇ ਨਾਲ ਜਿਹੜੇ ਐਨ ਜੀ ਓਜ਼ ਹੈ ਜਿਹੜੇ ਕੰਮ ਕਰਨਾ ਚਾਹੁੰਦੀਆਂ ਕਲਚਰ ਨੂੰ ਬਚਾਉਣਾ ਚਾਹੁੰਦੀ ਹੈ, ਅਤੇ ਪੰਜਾਬ ਸਰਕਾਰ ਵੱਲੋਂ ਅਜਿਹੇ ਕੀ ਉਪਰਾਲੇ ਕੀਤੇ ਜਾ ਰਹੇ ਹਨ ਤਾਂ ਕਿ ਐਨ ਜੀ ਓਜ਼ ਨਾਲ ਜੁੜ ਕੇ ਕੰਮ ਕੀਤਾ ਜਾ ਸਕੇ? ਪੰਜਾਬ ਸਰਕਾਰ ਦੀਆਂ ਪੰਜਾਬ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੀਆਂ ਅਲੱਗ ਅਲੱਗ ਪੋਲਸੀਜ਼ ਹੈਗੀਆਂ ਨੇ, ਪੰਜਾਬ ਬਿਜ਼ਨਸ ਐਂਡ ਇੰਡਸਟਰੀਅਲ ਡਿਵੈਲਪਮੈਂਟ ਪੋਲਸੀ ਵੀ ਹੈਗੀ ਹੈ, ਜਿਹੜੇ ਗਾਈਡਸ ਨੇ ਉਹਨਾਂ ਦੇ ਲਈ ਗਾਈਡਸ ਟ੍ਰੇਨਿੰਗ ਦਾ ਸਰਟੀਫਿਕੇਟ ਕੋਰਸ ਵੀ ਹੈਗਾ ਹੈ, ਅਤੇ ਹੋਰ ਵੀ ਬੜੀਆਂ ਸਾਡੀ ਜਿਹੜੀਆਂ ਆਪਾਂ ਇਨਵੈਸਟ ਪੰਜਾਬ ਦੇ ਰਾਹੀਂ ਪੰਜਾਬ ਸਕਿੱਲ ਡਿਵੈਲਪਮੈਂਟ ਮਿਸ਼ਨ ਦੇ ਰਾਹੀਂ ਇਹਨਾਂ ਨੂੰ ਸਪੋਰਟ ਕੀਤਾ ਜਾਂਦਾ। ਜਿਹੜਾ ਵੀ ਕੋਈ ਇਨੋਵੇਟਿਵ ਆਈਡੀਆ ਲੈ ਕੇ ਇਹ ਇਹਨਾਂ ਡਿਪਾਰਟਮੈਂਟਸ ਦੇ ਕੋਲ ਆਏਗਾ ਉਹਨੂੰ ਹਰ ਤਰ੍ਹਾਂ ਦੀ ਸਪੋਰਟ ਜਿਹੜੀ ਉਹ ਮਿਲੇਗੀ। ਈਵਨ ਕਿ ਵਾਟਰ ਐਂਡ ਐਡਵੈਂਚਰ ਟੂਰਿਜ਼ਮ 'ਤੇ ਅਲੱਗ ਤੋਂ ਪੋਲਸੀ ਬਣਾਈ ਗਈ ਹੈ, ਪੰਜਾਬ ਦੀ ਕਲਚਰ ਪੋਲਸੀ 2017 ਦੀ ਜਿਹੜੀ ਉਹ ਅਲੱਗ ਤੋਂ ਬਣੀ ਹੋਈ ਹੈ। ਸੋ ਬਹੁਤ ਸਾਰੀਆਂ ਪੋਲਸੀਜ਼ ਇਸ ਚੀਜ਼ ਨੂੰ ਪ੍ਰਮੋਟ ਕਰਨ ਲਈ ਪੰਜਾਬ 'ਚ ਐਗਜ਼ਿਸਟ ਕਰ ਰਹੀਆਂ ਨੇ।
ਇਹਨਾਂ ਐਨ ਜੀ ਓਜ਼ ਨੂੰ ਪੰਜਾਬ ਸਰਕਾਰ ਜਿਹੜੀ ਹੈ ਮਦਦ ਕਰੇਗੀ ਕਲਚਰ ਨੂੰ ਬਚਾਉਣ ਲਈ ਜਾਂ ਫਿਰ ਟੂਰਿਜ਼ਮ ਨੂੰ ਬਚਾਉਣ ਦੇ ਲਈ? ਬਿਲਕੁਲ ਜੀ, ਪੰਜਾਬ ਗਵਰਨਮੈਂਟ ਤਾਂ ਆਪ ਇਨਵਾਈਟ ਕਰ ਰਹੀ ਹੈ ਕਿ ਆਪਣੀ ਇਨੋਵੇਸ਼ਨ ਲੈ ਕੇ ਆਓ, ਆਪਾਂ ਤੁਹਾਨੂੰ ਸਪੋਰਟ ਕਰਨ ਲਈ ਤਿਆਰ ਬੈਠੇ ਹਾਂ। ਧੰਨਵਾਦ ਜੀ। ਤਾਂ ਇਹ ਸੀ ਦਿਨੇਸ਼ ਚੱਡਾ ਰੋਪੜ ਤੋਂ ਵਿਧਾਇਕ, ਜਿਹੜੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਆ ਤਾਂ ਪੰਜਾਬ ਦੇ ਵਿੱਚ ਕਲਚਰ ਅਤੇ ਟੂਰਿਜ਼ਮ ਨੂੰ ਬਚਾਉਣ ਦੀ ਗੱਲ ਦਿਨੇਸ਼ ਚੱਡਾ ਵੱਲੋਂ ਕੀਤੀ ਗਈ ਹੈ ਕਿ ਪੰਜਾਬ ਸਰਕਾਰ ਸਮੇਂ ਸਿਰ ਸਕੀਮਾਂ ਜਿਹੜੀਆਂ ਚਲਾਉਂਦੀ ਹੈ ਟੂਰਿਜ਼ਮ ਨੂੰ ਲੈ ਕੇ ਹੋਵੇ ਚਾਹੇ ਕਲਚਰ ਨੂੰ ਅੱਗੇ ਵਧਾਉਣ ਦੀ ਗੱਲ ਕੀਤੀ ਜਾਵੇ। ਪਰ ਇੱਕ ਅਹਿਮ ਗੱਲ ਦੇਖਣ ਨੂੰ ਜ਼ਰੂਰ ਮਿਲੀ ਹੈ ਕਿ ਐਨ ਜੀ ਓਜ਼ ਵੱਲੋਂ ਜਿਹੜਾ ਇਹ ਪੰਜਾਬ ਕਲਚਰ ਪ੍ਰੋਜੈਕਟ ਦੇ ਬੈਨਰ ਹੇਠ ਇਹ ਪ੍ਰੋਗਰਾਮ ਕਰਵਾਇਆ ਗਿਆ, ਇਸ ਦੇ ਵਿੱਚ ਜੋ ਔਰਤਾਂ ਜੁੜੀਆਂ ਹੋਈਆਂ ਨੇ, ਜੋ ਕਲਚਰ ਦੇ ਨਾਲ ਪਿਆਰ ਕਰਦੀਆਂ ਨੇ, ਕਲਚਰ ਦੇ ਜੁੜੇ ਹੋਏ ਚੀਜ਼ਾਂ ਬਣਾਉਂਦੀਆਂ ਨੇ, ਉਹਨਾਂ ਨੂੰ ਇੱਕ ਉਦਯੋਗਪਤੀਆਂ ਦੇ ਨਾਲ ਜਿਹੜਾ ਹੈ ਨਾਲ ਰਲੇਵਾਂ ਕਰਨਾ, ਤਾਂ ਕਿ ਉਹ ਆਰਥਿਕ ਪੱਖੋਂ ਮਜ਼ਬੂਤ ਹੋ ਸਕਣ ਅਤੇ ਪੰਜਾਬ ਦਾ ਕਲਚਰ ਬਚਾਇਆ ਜਾ ਸਕੇ। ਤਾਂ ਵੱਡੇ ਸਤਰ ਦੇ ਉੱਤੇ ਇੱਥੇ ਉਦਯੋਗਪਤੀ ਵੀ ਸ਼ਾਮਿਲ ਸਨ, ਤਾਂ ਅਗਰ ਦੇਖਣਾ ਹੋਏਗਾ ਵੀ ਇਸ ਪ੍ਰੋਜੈਕਟ ਦੇ ਰਾਹੀਂ ਕਿੰਨਾ ਕੁ ਕਲਚਰ ਪੰਜਾਬ ਦੇ ਵਿੱਚ ਬਚਾਇਆ ਜਾ ਸਕਦਾ ਹੈ। ਵੀਡੀਓ ਜੈਂਸ ਹਰਿੰਦਰ ਦੇ ਨਾਲ ਵਿਜੇ ਵੋਰਾ, ਫੈਕਟ ਨਿਊਜ਼, ਮੰਡੀ, ਗੋਬਿੰਦਗੜ੍ਹ।